श्रोमणी अकाली दल के प्रधान सुखबीर सिंह बादल ते साबका केंद्रीय मंत्री बीबी हरसिमरत कौर बादल सचखंड श्री हरिमंदर साहब विखे नतमस्तक हुए। गलबात करदे सुखबीर सिंह बादल ने कहा कि एग्जिट पोल सब झूठ है, नतीजे ईवीएम मशीनों विच बंद हैं। उन्होंने कहा कि कल नतीजों तो बाद सब कुछ सामने आ जाएगा, सरकार आई तो सिक्ख्या नीति वल विशेष तौर पर ध्यान दिता जाएगा। सुखबीर बादल ने आप ते पेड सर्वे करवाउण दा भी इल्जाम लगाया। सुखबीर ने एग्जिट पोल ते बैन लगाउण दी मांग कीती है ते कहा कि अक्सर झूठ हुंदे हन एग्जिट पोल। सुखबीर बादल ने इस दे नाल ही अकाली गठजोड़ दी सरकार बनण दा भी दावा कीता। पंथ पंजाब दी जथेबंदी है, पंजाबियों दी आवाज़ है, परमात्मा सेवा करन दा मौका देण ते जिवें पहले सरकारां दौरान पंजाब तरक्की हुई, परमात्मा आशीर्वाद देन असी हो तो वध पंजाब नूं अगे लैके जाइए। जिहड़े एग्जिट पोल है, मैनूं लगता है किसी भी पंजाबी नूं पुछ लो किसी नूं यकीन नहीं है। पिछली बार भी आम आदमी नूं 100 दिंदे सी, 20 आईआं। सो इस करके आ जिहड़े एग्जिट पोल है, तुसीं हुणी ममता बैनर्जी दा इलैक्शन होया सी, मैनूं लगता उहनूं 100 भी सीटां नहीं दिंदे सी, आईआं 200 च दिसदे। कांग अपने बीजेपी नूं मजोरिटी देंदे सी, उन्हां दी 60 आ गईआं। सो आ जिहड़ा सिस्टम एग्जिट पोल दा, आ मैं लगदा बैन होना चाहिए। एक तां एग्जिट पोल बैन होने चाहिए, एक इहनां दे जिहड़े पहले पोल हुंदे आ ओपीनियन पोल, क्योंकि इलैक्शन कमीशन हर चीज़ मॉनिटर कर रहा है कि किसी वोटर नूं इनफ्लूएंस ना किया जाए। पर हुण सरकारां अपना फाइनैंशियल पावर लैके सरकारी पैसे नूं वरत के मीडिया राही ओपीनियन पोल करा के, पेड ओपीनियन पोल करा के इनफ्लुएंस करना चाहती है। जिहड़ा इस इलैक्शन देखिया बहुत वड्डे पद्धर ते अपने आम आदमी पार्टी ने किया, क्रेडिबिलिटी हौली हौली तुसीं देखियो क्रेडिबिलिटी खत्म हो गई है। हुण भी लोकी कोई क्रेडिबल सोचते नहीं है, हुण इन्ना सीरियसली लैंदे नहीं है। ओरिजिनली पहले जो कई साल पहले जो होए सी उदों किरां किरां क्रेडिबिलिटी सोच रहे सी, ओहदे बाद खत्म हो गई। सर एक और चीज है कि हुण आखिरी दिन है इलैक्शन दा, आखिरी दिन दा काउंटिंग दा, अगर किते कोई चांस अद्दा दे बंदे है कि टाइम कीता जाए किसे नहीं, हले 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 दसा श्रोमणी अकाली दल बीएसपी अपने दम ते सरकार बनाऊगी। मैनू तां 16-17 प्लस लगदी है। कांग्रेस दा की देखियो, पूरा कांग्रेस कांग्रेस सफा है। मैं लगता कांग्रेस कांग्रेस दी कांग्रेस दी मैं लगता 20 सीटां तो घट होणगीआं कांग्रेस दीआं। लोड पैण ते बीजेपी लोड पैण दी लोड ही नहीं पैणी। यूक्रेन दे जो स्टूडेंट्स आ रहे ने हर स्टेट दा सीएम जा के दिल्ली उहनां वेलकम कर रहे बच्चे, पर पंजाब स्टेट दा कोई इवन ल्यां दा भी कोई इंतजाम नहीं कीता गया उहनां नूं। सी मैं चन्नी साहब नूं बेनती करना है, वोटां पै गईआं, जदों ड्रामे करने बंद करो। ਜਿਹੜੀ ਜਿਹੜਾ ਤੁਸੀਂ ਕੰਮ ਕਰਨਾ ਹੈ, ਦੋ ਇੱਕ ਦੋ ਦਿਨ ਜਿਹੜੇ ਦੁੱਧ ਚੋਰੇ, ਮੈਂ ਹੁਣ ਜਿਹੜਾ ਕੰਮ ਕਰ ਲੱਗੇ ਹੈ, ਹੁਣ ਕਹਿ ਵੋਟਾਂ ਪੈ ਗਈਆਂ, ਸ਼ਾਇਦ ਉਹਨੂੰ ਪਤਾ ਹੀ ਨਹੀਂ ਵੋਟਾਂ ਪੈ ਗਈਆਂ, ਅਤੇ ਹੁਣ ਤਾਂ ਕੋਈ ਇਨਫਲੂਐਂਸ ਨਹੀਂ ਹੋਣਾ। ਜਿਹੜੀ ਜਿਨ ਭਾਵੇਂ ਇੱਕ ਦਿਨ ਨਾ ਦੋ ਦਿਨ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਹੈ। ਦੇਖੋ ਮੁੱਖ ਮੰਤਰੀ ਦੀ ਟੀਮ, ਆਪਣੀ ਪੰਜਾਬ ਸਰਕਾਰ ਦੀ ਟੀਮ ਉੱਥੇ ਹੋਣੀ ਚਾਹੀਦੀ ਸੀ। ਇੱਕ ਡੈਲੀਗੇਸ਼ਨ ਉਹਦੇ ਦੇਖਿਆ ਹੋਣਾ, ਬਹੁਤ ਜ਼ਿਆਦਾ ਸਟੂਡੈਂਟ ਪੰਜਾਬ ਦੇ ਹੈ, ਇੱਕ ਐਡਵਾਂਸ ਡੈਲੀਗੇਸ਼ਨ ਆਫਿਸਰ ਦੀ ਆਪਾਂ ਨੂੰ ਜਿਹਨੇ ਨਾਲ ਦੀ ਦੇਸ਼ ਹੈ ਉਹ ਯੂਕਰੇਨ ਦੇ ਨਾਲ ਦੇ ਉੱਥੇ ਭੇਜਣੇ ਚਾਹੀਦੇ ਸੀ, ਆਪਣੇ ਲਾਈਜ਼ਨ ਆਫਿਸਰਸ ਜਿਹੜੇ ਉੱਥੇ ਕੋਆਰਡੀਨੇਟ ਕਰਨ। ਪਰ ਇੱਥੇ ਕੋਈ ਇੰਟਰਸਟ ਹੀ ਨਹੀਂ ਹੈ। ਕਾਂਗਰਸ ਕਾਂਗਰਸ ਸੀ, ਕਾਂਗਰਸ ਹਾਰ ਮੰਨ ਕੇ ਚੁੱਕੀ, ਹਾਰ ਚੁੱਕੀ ਹੈ, ਤੇ ਇਸ ਕਰਕੇ ਉਹਨਾਂ ਦਾ ਇੰਟਰਸਟ ਹੀ ਕੋਈ ਨਹੀਂ ਰਿਹਾ। ਸਰਕਾਰ ਬਣਨ ਤੋਂ ਬਾਅਦ ਐਜੂਕੇਸ਼ਨ ਨੂੰ ਲੈ ਕੇ ਨਵੀਂ ਸਰਕਾਰ ਦੀ, ਮੈਂ ਉਹੀ ਕਹਿ ਰਿਹਾ, ਸਾਡਾ ਮੇਨ ਏਜੰਡਾ ਐਜੂਕੇਸ਼ਨ ਦਾ ਹੈ। ਪਰਮਾਤਮਾ ਮਿਹਰ ਕਰਨ, ਮੌਕਾ ਦੇਣ, ਅਤੇ ਜਿਹੜਾ ਸਕੂਲ ਐਜੂਕੇਸ਼ਨ ਹੈ, ਸਰਕਾਰੀ ਸਕੂਲ ਐਜੂਕੇਸ਼ਨ ਸਿਸਟਮ ਐਡੇ ਵੱਡੇ ਲੈਵਲ 'ਤੇ ਤਬਦੀਲ ਕਰਾਂਗੇ ਕਿ ਪੂਰੇ ਦੇਸ਼ ਵਿੱਚ ਇਗਜ਼ਾਮਪਲ ਸੈੱਟ ਹੋ। ਮੈਂ ਇਹ ਕਹਿ ਰਿਹਾ ਕਿ ਪਿਛਲੀ ਵਾਰ ਜਿਹੜੇ ਅੱਜ ਕਾਂਗਰਸ ਸਰਕਾਰ 'ਚ ਬਹੁਤ ਵੱਡੇ ਵੱਡੇ ਸਕੈਮ ਹੋਏ ਹੈ, ਨੌਕਰੀਆਂ ਦੇ ਵੀ ਸਕੈਮ ਹੋਏ ਆ, ਸਕਾਲਰਸ਼ਿਪ ਦੀਆਂ ਸਕੈਮ ਹੋਏ ਆ, ਤਾਂ ਹੀ ਉਹ ਤੁਸੀਂ ਦੇਖਿਆ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਬਿਲਕੁਲ ਨਿਕਾਲ ਦਿੱਤਾ। ਅਸੀਂ ਪਹਿਲੇ ਵੀ ਕਿਹਾ ਸੀ, ਬੜਾ ਕਲੀਅਰ ਝੂਠਾ ਪਰਚਾ ਹੈ, ਪੋਲੀਟੀਕਲ ਵੰਡੈਟਾ ਦਾ ਪਰਚਾ ਹੈ।
ਅਸੀਂ ਲੀਗਲ ਬੈਟਲ ਅਸੀਂ ਲੜ ਰਹੇ ਹਾਂ ਤੇ ਲੜਾਂਗੇ। ਤੇ ਉੱਥੇ ਹੀ ਹਰਸਿਮਰਤ ਕੌਰ ਬਾਦਲ ਨੇ ਵੀ ਐਗਜ਼ਿਟ ਪੋਲ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕੇਜਰੀਵਾਲ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਕੇਜਰੀਵਾਲ ਪੰਜਾਬ ਵਿਰੋਧੀ ਹੈ ਤੇ ਨਾਲ ਹੀ ਉਹਨਾਂ ਕੱਲ ਪੰਜਾਬ 'ਚ ਅਕਾਲੀ ਬਸਪਾ ਗਠਜੋੜ ਦੀ ਸਰਕਾਰ ਬਣਨ ਦਾ ਵੀ ਦਾਅਵਾ ਕੀਤਾ। ਜਿਹੜੇ ਐਗਜ਼ਿਟ ਪੋਲ ਹੈ, ਮੈਨੂੰ ਲੱਗਦਾ ਕਿਸੇ ਵੀ ਪੰਜਾਬੀ ਨੂੰ ਪੁੱਛ ਲਓ ਕਿਸੇ ਨੂੰ ਯਕੀਨ ਨਹੀਂ ਹੈ। ਪਿਛਲੀ ਵਾਰ ਵੀ ਆਮ ਆਦਮੀ ਨੂੰ 100 ਦਿੰਦੇ ਸੀ, 20 ਆਈਆਂ। ਸੋ ਇਸ ਕਰਕੇ ਆ ਜਿਹੜੇ ਐਗਜ਼ਿਟ ਪੋਲ ਹੈ, ਤੁਸੀਂ ਹੁਣੀ ਮਮਤਾ ਬੈਨਰਜੀ ਦਾ ਇਲੈਕਸ਼ਨ ਹੋਇਆ ਸੀ, ਮੈਨੂੰ ਲੱਗਦਾ ਉਹਨੂੰ 100 ਵੀ ਸੀਟਾਂ ਨਹੀਂ ਦਿੰਦੇ ਸੀ, ਆਈਆਂ 200 ਦੇ ਸੀ। ਕਾਂਗਰਸ ਆਪਣੇ BJP ਨੂੰ ਮੈਜੋਰਟੀ ਦਿੰਦੇ ਸੀ, ਉਹਨਾਂ ਦੀ 60 ਆ ਗਈਆਂ। ਸੋ ਆ ਜਿਹੜਾ ਸਿਸਟਮ ਐਗਜ਼ਿਟ ਪੋਲ ਦਾ, ਆ ਮੈਨੂੰ ਲੱਗਦਾ ਬੈਨ ਹੋਣਾ ਚਾਹੀਦਾ। ਇੱਕ ਤਾਂ ਐਗਜ਼ਿਟ ਪੋਲ ਬੈਨ ਹੋਣੇ ਚਾਹੀਦੇ, ਇੱਕ ਇਹਨਾਂ ਦੇ ਜਿਹੜੇ ਪਹਿਲੇ ਪੋਲ ਹੁੰਦੇ ਆ ਓਪੀਨੀਅਨ ਪੋਲ, ਕਿਉਂਕਿ ਇਲੈਕਸ਼ਨ ਕਮਿਸ਼ਨ ਹਰ ਚੀਜ਼ ਮੋਨੀਟਰ ਕਰ ਰਿਹਾ ਕਿ ਕਿਸੇ ਵੋਟਰ ਨੂੰ ਇਨਫਲੂਐਂਸ ਨਾ ਕੀਤਾ ਜਾਏ। ਪਰ ਹੁਣ ਸਰਕਾਰਾਂ ਆਪਣਾ ਫਾਈਨੈਂਸ਼ੀਅਲ ਪਾਵਰ ਲੈ ਕੇ, ਸਰਕਾਰੀ ਪੈਸੇ ਨੂੰ ਵਰਤ ਕੇ, ਮੀਡੀਆ ਰਾਹੀਂ ਓਪੀਨੀਅਨ ਪੋਲ ਕਰਾ ਕੇ, ਪੇਡ ਓਪੀਨੀਅਨ ਪੋਲ ਕਰਾ ਕੇ ਇਨਫਲੂਐਂਸ ਕਰਨਾ ਚਾਹੁੰਦੀ ਹੈ। ਜਿਹੜਾ ਇਸ ਇਲੈਕਸ਼ਨ 'ਚ ਦੇਖਿਆ, ਬਹੁਤ ਵੱਡੇ ਪੱਧਰ 'ਤੇ ਆਪਣੇ ਆਮ ਆਦਮੀ ਪਾਰਟੀ ਨੇ ਕੀਤਾ। ਕ੍ਰੈਡੀਬਿਲਟੀ ਹੌਲੀ ਹੌਲੀ ਤੁਸੀਂ ਦੇਖਿਓ, ਕ੍ਰੈਡੀਬਿਲਟੀ ਖਤਮ ਹੋ ਗਈ ਹੈ। ਹੁਣ ਵੀ ਲੋਕ ਕੋਈ ਕ੍ਰੈਡੀਬਲ ਸੋਚਦੇ ਨਹੀਂ ਹੈ, ਹੁਣ ਇੰਨਾ ਸੀਰੀਅਸਲੀ ਲੈਂਦੇ ਨਹੀਂ ਹੈ। ਰੀਜਨਲੀ ਪਹਿਲੇ ਜੋ ਕਈ ਸਾਲ ਪਹਿਲੇ ਜਦੋਂ ਹੋਏ ਸੀ, ਉਦੋਂ ਕਿਹੜਾ ਕਿਹੜਾ ਕ੍ਰੈਡੀਬਿਲਟੀ ਸੋਚ ਰਹੇ ਸੀ, ਉਹਦੇ ਬਾਅਦ ਖਤਮ ਹੋ ਗਈ। ਸਰ ਇੱਕ ਹੋਰ ਚੀਜ਼ ਹੈ ਕਿ ਹੁਣ ਆਖਰੀ ਦਿਨ ਹੈ ਇਲੈਕਸ਼ਨ ਦਾ, ਆਖਰੀ ਦਿਨ ਦਾ ਕਾਊਂਟਿੰਗ ਦਾ, ਅਗਰ ਕਿਤੇ ਕੋਈ ਚਾਂਸ ਇੱਦਾਂ ਦੇ ਬੰਦੇ ਆ ਕਿ ਟਾਈਮ ਕੀਤਾ ਜਾਏ ਕਿਸੇ ਨਹੀਂ, ਹਲੇ ਦੱਸਾਂ, ਸ਼੍ਰੋਮਣੀ ਅਕਾਲੀ ਦਲ BSP ਆਪਣੇ ਦਮ 'ਤੇ ਸਰਕਾਰ ਬਣਾਉਗੀ। ਸਾਡੀ ਜੋ ਫੀਡਬੈਕ ਹੈ, ਬਹੁਤ ਵੱਡੀ ਬਹੁਮਤ ਨਾਲ ਸਾਡੀ ਸਰਕਾਰ ਬਣੂਗੀ। ਮੈਨੂੰ ਤਾਂ 16-17 ਪਲੱਸ ਲੱਗਦੀਆਂ। ਕਾਂਗਰਸ ਸਫਾਇਆ, ਮੈਨੂੰ ਲੱਗਦਾ ਕਾਂਗਰਸ ਦੀ ਮੈਨੂੰ ਲੱਗਦਾ 20 ਸੀਟਾਂ ਤੋਂ ਘੱਟ ਆਉਣਗੀਆਂ ਕਾਂਗਰਸ ਦੀ। ਨਾਨਕ ਸਾਹਿਬ ਦਾ ਕਿ ਇਸ ਗੁਰੂਆਂ ਪੀਰਾਂ ਦੀ ਚਰਨ ਛੋਹ ਧਰਤੀ ਦੀ ਸੇਵਾ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿਰਮੌਰ ਪਾਰਟੀ ਪੰਜਾਬ ਦੀ ਹੈਗੀ, ਗੁਰੂ ਸਾਹਿਬ ਕਿਰਪਾ ਕਰਨਗੇ। ਅਤੇ ਹਮੇਸ਼ਾ ਹੀ ਦਿੱਲੀ ਤੋਂ ਆਈਆਂ ਹਕੂਮਤਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਪੰਥ ਦਾ ਨੁਕਸਾਨ ਕੀਤਾ ਹੈ। ਅੱਜ ਵੀ ਜਿਹੜੀ ਪਾਰਟੀਆਂ ਪੰਜਾਬ ਦਾ ਪਾਣੀ ਖੋਣ ਵਾਸਤੇ, ਜਾਂ ਕਹਿ ਸਕਦੀਆਂ ਕਿ ਜਿਸ ਹਕੂਮਤ ਨੇ ਇੱਕ ਸਮੇਂ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਇੰਨਾ ਵੱਡਾ ਵਾਰ ਵਾਰਿਆ ਸੀਗਾ, ਉਹਨਾਂ ਦੇ ਸ਼ਹਾਦਤ ਦਾ ਜਾਮ ਗੁਰੂ ਸਾਹਿਬ ਨੇ ਪੀਤਾ, ਉਹ ਵੀ ਹਕੂਮਤ ਦਿੱਲੀ ਦੀ ਸੀ। ਅਤੇ ਗੁਰੂ ਸਾਹਿਬ ਦਸਮ ਪਿਤਾ ਨੇ ਸਰਵੰਸ਼ ਵਾਰਤਾ ਇਸ ਖਾਲਸਾ ਪੰਥੀ ਚੜ੍ਹਦੀ ਕਲਾ ਵਾਸਤੇ, ਅੱਜ ਉਹ ਦਿੱਲੀ ਦੀ ਇੱਕ ਹੋਰ ਹਕੂਮਤ ਅੱਜ ਪੰਜਾਬ 'ਚ ਆ ਕੇ ਸਾਡੀ ਆਪਣੀ ਰੱਖਿਆ ਕਰਨ ਵਾਲੀ ਤਲਵਾਰਾਂ ਨੂੰ ਖੋ ਕੇ ਝਾੜੂ ਫੜਾਉਣਾ ਚਾਹੁੰਦੀਆਂ ਨੇ, ਅਤੇ ਕੱਲ੍ਹ ਦਸਤਾਰਾ ਲਾ ਕੇ ਟੋਪੀਆਂ ਪਵਾਉਣਗੀਆਂ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਨਾ ਹੀ ਆ ਸਾਡੇ ਗੁਰੂ ਨੂੰ ਪ੍ਰਵਾਨ ਹੋਊਗਾ, ਅਤੇ ਨਾ ਹੀ ਸਾਡੇ ਲੋਕਾਂ ਨੂੰ ਪ੍ਰਵਾਨ ਹੋਊਗਾ। ਅਤੇ ਮਾਲਕ ਦੇ ਚਰਨਾਂ 'ਚ ਆਹੀ ਅਰਦਾਸ ਕਿ ਸਾਡੀ ਝੋਲੀ 'ਚ ਇਸ ਗੁਰੂਆਂ ਪੀਰਾਂ ਦੀ ਚਰਨ ਤੋਂ ਚਰਨ ਛੋਹ ਧਰਤੀ ਦੀ ਸੇਵਾ ਬਖਸ਼ਣ, ਤਾਂ ਕਿ ਉਹ ਸੇਵਾ ਕਰਕੇ ਮਾਲਕ ਦੀ ਖੁਸ਼ੀਆਂ ਅਤੇ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਆ ਸਾਡੀ ਪਾਰਟੀ ਕਰ ਸਕਦੀ। ਚਲੋ ਜੀ, ਥੈਂਕ ਯੂ ਕੇਜਰੀਵਾਲ। ਨਹੀਂ ਜੀ, ਇਹ ਕੇਜਰੀਵਾਲ ਜਿਹੜਾ ਹੈਗਾ, ਇਹ ਪੰਜਾਬ ਅਤੇ ਸਿੱਖ ਵਿਰੋਧੀ ਨੇ, ਅਦਾਲਤ 'ਚ ਹਲਫਨਾਮਿਆਂ ਦੇ ਨਾਲ ਸਾਡੇ ਖਿਲਾਫ਼ ਲੜ ਰਹੇ ਨੇ ਕਿ ਸਾਡਾ ਪੰਜਾਬ ਦਾ ਪਾਣੀ ਦਿੱਲੀ ਨੂੰ ਦਿੱਤਾ ਜਾਏ, ਸਾਡੇ ਥਰਮਲ ਪਲਾਂਟ ਬੰਦ ਕੀਤੇ ਜਾਏ, ਸਾਡੇ ਕਿਸਾਨਾਂ ਦੇ ਉੱਤੇ ਕਰੋੜਾਂ ਦੇ ਜੁਰਮਾਨੇ ਲਾਏ ਜਾਏ। ਅਤੇ ਪ੍ਰੋਫੈਸਰ ਦਵਿੰਦਰ ਪਾਲ ਭੁੱਲਰ ਜੀ ਦੀ ਫਾਈਲ ਲਗਾਤਾਰ ਉਹਨਾਂ ਦੀ ਰਿਹਾਈ ਨੂੰ ਰੋਕ ਕੇ, ਇਹ ਬਿਲਕੁਲ ਸਾਫ਼ ਹੈ ਕਿ ਉਹ ਸਿੱਖਾਂ ਦੇ ਖਿਲਾਫ਼ ਨੇ। ਅੱਜ ਤਾਈਂ ਇੱਕ ਸਿੱਖ ਮੰਤਰੀ ਨਹੀਂ ਬਣਾਇਆ, ਕਿਸੇ ਬੋਰਡ ਦਾ ਚੇਅਰਮੈਨ ਤੱਕ ਸਿੱਖ ਨਹੀਂ ਬਣਾਇਆ, ਸਕੂਲਾਂ ਤੋਂ ਪੰਜਾਬੀ ਦੀ ਮਾਨਤਾ ਨੂੰ ਖਤਮ ਕਰਤਾ, ਪੰਜਾਬੀ ਦੀ ਟੀਚਰਾਂ ਨੂੰ ਕੱਢਤਾ। ਇਹ ਪੰਜਾਬ ਵਿਰੋਧੀ ਨਹੀਂ ਹੈਗੇ ਤਾਂ ਪੰਜਾਬ ਅਮੈਤੀ ਕਿੱਥੋਂ? ਸਾਰੇ ਫਰਜ਼ੀ ਸ਼ੈਮ ਪੋਲਸ ਹੈਗੇ, ਜਿਵੇਂ 2017 'ਚ ਸੀਗੇ। ਅੱਜ ਦਿੱਲੀ ਦੇ ਲੋਕਾਂ ਦੇ ਪੈਸਿਆਂ ਦੇ ਨਾਲ ਪੂਰੇ ਪੰਜਾਬ 'ਚ ਦੇਸ਼ 'ਚ ਪ੍ਰਚਾਰ ਕਰ ਰਹੇ ਨੇ। ਹੁਣ ਉਹੀ ਪ੍ਰਚਾਰ ਦੇ ਚਾਹੁੰਦੇ ਨੇ ਕਿ ਪੰਜਾਬ ਦੇ ਪੈਸਿਆਂ ਨਾਲ ਹੋਰ ਦੂਜੇ ਸੂਬਿਆਂ 'ਚ ਕਰਨ। ਬਿਲਕੁਲ ਸ਼ੈਮ, ਬਿਲਕੁਲ ਗਲਤ। ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਬਹੁਮਤ ਦੇ ਨਾਲ ਸਰਕਾਰ ਬਣੂ।